नमस्कार आदाब सत श्री अकाल जी। एक बार फिर हाजर हाँ लैके अपना पसंदीदा शो जिसका नाम है साडे वैद जी। दर्शकों साडे वैद जी अज असी गल करांगे खुशकी बारे कि खुशकी होंगी क्यों है तो यदा आयुर्वेदा के इलाज है तो यह सू दसणगे जी साडे वर्ल्ड फेमस वैद जी वैद करणवीर सिंह जी। सत श्रीकाल सर। सत श्रीकाल जी। सत श्रीकाल। बहुत बहुत धन्यवाद मैं सदन लिये रोगों फिर मैं रूबरू कराने लिये अज फिर आप एक नवा टॉपिक डिस्कस करा जी। सर असं सब तो पहले थोड़े न गल करेंगे खुशकी बारे। खुशकी होंगी क्यों है क्योंकि अजक आम कारण मनिया जा रहा है कि खुशकी नॉर्मली हर किसी हो जाती क्यों होंगी है। खुशकी जी ड्राइनैस देखो ड्राइनैस साढ़े शरीर के मैं तो शरीर कल शरीरिक ड्राइनैस नहीं अखा के भी ड्राइनैस और यदा बड़ी बड़ी बीमारियां या बहुत बहुत चीज़ा यह लोग कह लग पे या यह चीज़ा आन लग गई कि अजक बच्चों भी ड्राइनैस अखा के रहन लग गई और उसका कोई इलाज भी नहीं दसया जाता और तुम देखो कि रिंकल्स पैना छोटी उम्र के थोड़े झूड़ियाँ आना स्किन के उत्ते ड्राइनैस आनी ईवन कि साढ़े नाखून जोड़े कि पतले हो जाते हैं या टुटन लग जाते हैं ये सारी खुशकी के कारण ही ये चीज़ा होंगे है ना। खुशकी एक अपने आप च एक सिमटम है जी कई बीमारियों का या कई बीमारियों का एक इंडीकेटर है या इंडीकेशन दसदी है अलर्ट करती है कि थोनू जो तुम हूँ भी अच्छ अपनी बॉडी नू चंगी तरह पोषण नहीं कर रहे नरिशमेंट नहीं दे रहे तो तुम एक बहुत वड्डी बीमारी नू खड़ा कर रहे हैं और खुशकी ड्राइनैस ये चीज़ों का एक अलार्मिंग इफेक्ट है। तुम जब इनू बॉडी महसूस करो तो इमीडिएटली सानू उहदे वास्ते कदम चक के उहदा इलाज करना चाहिए। सर खुशकी बारे गल कर रहे हैं खुशकी की खाण पीण दे नाल भी संबंधित होंदी है। बिल्कुल जी जेकर आपां बैवादी चीज़ां राजमा आलू गोभी भिंडी ये चीज़ां की वरतों जिवें सफेद चने या खुश खाने की वरतों ड्राई जिवें अजकल बड़ा ट्रेंड है ओट्स या सवेरे सवेरे कैलॉग्स खाना ये नाल बॉडी दे विच खुशकी वधदी है ना। सानूं एक बैलेंस डाइट का ध्यान रखना चाहिए और बैलेंस डाइट के नाल सानूं ये देखना चाहिए कि साड़ी जिहड़ी अपनी खुराक है वह कल्ला असी ढिड भरन नहीं लैंदे असी अपनी बॉडी नू पोषण भी देना असी बॉडी नू नरिश भी करना क्योंकि साढ़े ऑर्गनस नू वर्किंग करन वास्ते कुछ यह जी लोड़ है कि जिहड़ी सानूं असी खाने च लईए तो सानूं ईंधन का काम कर दी वह चीज़ा जे आपां ज़्यादा खुश चीज़ा खावांगे बेटबा खावांगे लेट खावांगे या लेट नालों बेतसीर खावांगे तो सानू खुशकी वर्गी चीज़ों का सामना करना पैंदा है। सर खुशकी का होना ये जाहिर की करता है। खुशकी का होना जी वायु आयुर्वेद विच वात एयर एलीमेंट की प्रडोमिनेंस उहदा वधना ये शो करता। खुशकी आम तौर पर वात प्रकृति वाले लोगों वातज तसीर वाले लोगों आम होंदी है और यही खुशकी अगे थोड़े गोडे मोडे या सोडे पिठ दे विच दर्द जिहड़े रहिंदे आम तौर पर बॉडी पेन्स जिहड़े कि अक्सर सवेरे उठ के हुंदे हैं उहनां चीज़ां दी वधाउण दा एक कारण बनदी है ना क्योंकि बॉडी दे विच लचकपन लिब्रिकेंट या जिहड़े कि खुशकी मतलब असी जदों टॉक्सिक नहीं कढ पाउंदे तां लिब्रिकेशन खत्म हो जाती है। वो लिब्रिकेशन खत्म होने जब असं कोई भी अपना मूवमेंट करते हैं चाहे वह हथेली की है चाहे वह गोडिया की है तो सानू दर्द महसूस होंगे। डॉक्टर अक्सर कहते सुने हो गए कि भाई थोड़ा चपनी घस गई तुसी ऑपरेशन करा लो गोडे का पर सानू कदे समझ नहीं आई या समझाने की कोशिश नहीं की किसी ने कि वह चपनी नहीं घसी वो बेसिकली थोड़ा जिहड़ा लिगामेंट दे या थोड़ा उत्थे जिहड़ा लिब्रिकेशन सी वो घट गई क्योंकि थोड़ा खाण पीन या थोड़ा रहन सहन इन्ना कि इंबैलेंस हो गया कि वो अपना हौली हौली प्रॉपर उपयोग होकर खत्म हो चुके जी। और तुसी दोबारा बनाने लई नरिशमेंट करन लई या रिजुनेट करन लई कोई यह जी चीज़ या खाई पी नहीं या अपने लाइफ स्टाइल नू नहीं देखिया जिहदे करके थोनू ये प्रॉब्लम का सामना करना पै रहा तो सानू ये समझने की लोड़ है कि खुशकी ठीक है एक सिंपल सिमटम असी मानते हैं पर ये कई बीमारियां जुड़िया हुई हैं और सानू ये इंडीकेट करती है कि होर बीमारियां ना होन तुसी इनू लिब्रिकेट करके रिजुनेट करो अपनी बॉडी नू प्रॉपरली इहदा इलाज करो प्रॉपरली नू समझाओ। मतलब आप यही कह सकते हैं कि जिहड़ी आप हुण खुशकी की गल कर रहे हैं बाहरी स्किन की गल कर रहे हैं ये साडे अंदरूनी शरीर दे नाल संबंधित है। आ भी जी मिथ है लोगों के
ਆਪਾਂ ਮਹਿੰਗੀਆਂ ਜੇ ਖੁਸ਼ਕੀ ਹੋ ਜਾਏ ਨਾ ਮਹਿੰਗੀਆਂ ਮਹਿੰਗੀਆਂ ਕਰੀਮਾਂ ਬ੍ਰਾਂਡਡ ਕਰੀਮਾਂ ਦੀ ਇੱਕ ਪੰਡ ਘਰ ਚੱਕ ਲਿਆਉਂਦੇ ਹਾਂ ਅਤੇ ਕੋਸ਼ਿਸ਼ ਕਰਦੇ ਹਾਂ ਕਿ ਦੇਖੋ ਜੀ ਮੈਂ ਤਾਂ ਉਹ ਬ੍ਰਾਂਡ ਯੂਜ਼ ਕਰਦਾ ਦੇਖੋ ਕਿੰਨਾ ਵਧੀਆ ਸਕਿੰਨ ਨੂੰ ਟੋਨ ਕਰਦਾ ਜਾਂ ਸਕਿੰਨ ਨੂੰ ਡੀ ਟੈਨ ਕਰਦਾ ਦੇਖੋ ਸਕਿੰਨ ਦੀ ਇਹ ਇੱਕ ਸਿੰਪਲ ਜੀ ਸਾਇੰਸ ਹੈ ਔਰ ਸਿੰਪਲ ਮੈਂ ਕਿਹਾ ਬੱਚਾ ਵੀ ਜਾਣਦਾ ਕਿ ਵਿਸਕੋਸਟੀ ਲੈਵਲ ਜੇਕਰ ਕੋਈ ਕਰੀਮ ਦੀ ਵਿਸਕੋਸਟੀ ਇੱਕ ਓਇਲ ਤੋਂ ਹਮੇਸ਼ਾ ਘੱਟ ਹੋਏਗੀ ਕੋਈ ਵੀ ਕਰੀਮ ਜਾਂ ਤੁਸੀਂ ਆਪਣੀ ਬੋਡੀ ਦੇ ਵਿੱਚ ਲਾਉਂਦੇ ਹੋ ਤਾਂ ਉਹ ਪ੍ਰੋਪਰਲੀ ਤੁਹਾਡੇ ਪੋਸ਼ਣ ਨਹੀਂ ਕਰ ਸਕਦੀ ਤੁਹਾਡੀ ਪਰਤ ਉੱਪਰ ਉੱਪਰ ਬਣੀ ਰਹਿ ਜਾਂਦੀ ਹੈ ਉਹ ਅੰਦਰਲੇ ਜਿਹੜੇ ਪੋਰਸ ਹੈ ਉਹਨੂੰ ਨਹੀਂ ਖੋਲ੍ਹ ਸਕਦੀ ਦੂਜੇ ਪਾਸੇ ਜੇ ਗੱਲ ਕਰੀਏ ਕੋਈ ਤੇਲ ਦੀ ਚਾਹੇ ਉਹ ਕੋਈ ਵੀ ਤੇਲ ਹੈ ਉਹਦੇ ਵਿੱਚ ਵਿਸਕੋਸਟੀ ਲੈਵਲ ਘੱਟ ਹੋਣ ਦੇ ਕਰਕੇ ਉਹ ਪ੍ਰੋਪਰਲੀ ਡੀਪ ਪੈਨੀਟ੍ਰੇਟ ਹੁੰਦਾ ਤੁਹਾਡੀ ਸਕਿੰਨ ਦੇ ਵਿੱਚ ਡੀਪ ਪੈਨੀਟ੍ਰੇਟ ਹੋਣ ਨਾਲ ਤੁਹਾਡੀ ਜਿਹੜੀ ਖੁਸ਼ਕੀ ਹੈ ਜਾਂ ਤੁਹਾਡੀ ਡਰਾਈਨੈਸ ਹੈ ਉਹ ਅੰਦਰੋਂ ਠੀਕ ਕਰਦਾ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਨੂੰ ਜਿਹੜੀ ਮਹਿੰਗੇ ਮਹਿੰਗੇ ਬਜਟਸ ਅਸੀਂ ਆਪਣੇ ਕਰੀਮਾਂ ਵਾਸਤੇ ਲਾਉਂਦੇ ਹਾਂ ਅਗਰ ਘਰ ਕੁਛ ਵੀ ਨਹੀਂ ਹੈ ਤਾਂ ਕੋਕੋਨਟ ਨਾਰੀਅਲ ਤੇਲ ਤਿਲ ਦਾ ਤੇਲ ਇਹ ਚੀਜ਼ਾਂ ਦੇ ਵਰਤੋਂ ਨਹਾਉਣ ਤੋਂ ਪਹਿਲਾਂ ਜਾਂ ਨਹਾਉਣ ਤੋਂ ਬਾਅਦ ਤੁਹਾਨੂੰ ਲਾ ਕੇ ਤੁਹਾਨੂੰ ਜ਼ਿਆਦਾ ਆਰਾਮ ਮਹਿਸੂਸ ਹੋਏਗਾ ਬਜਾਏ ਕਿ ਇਹ ਚੀਜ਼ਾਂ ਨੂੰ ਯੂਜ਼ ਕਰਾਉਂਦੇ ਘਰੇਲੂ ਉਪਚਾਰ ਕੀ ਨੇ ਸਭ ਤੋਂ ਵਧੀਆ ਅਤੇ ਸਭ ਤੋਂ ਟੇਸਟੀ ਘਰੇਲੂ ਉਪਚਾਰ ਹੈ ਜੀ ਉਹ ਹੈਗਾ ਤੁਹਾਡਾ ਆਪਣਾ ਦੇਸੀ ਘਿਓ ਜਿਹੜਾ ਮੇਰੇ ਖਿਆਲ ਨਾਲ ਹਰ ਪੰਜਾਬੀ ਬੜਾ ਲਾਈਕ ਕਰਦਾ ਔਰ ਡਾਕਟਰ ਉਹਨੂੰ ਡਰਾ ਦਿੰਦਾ ਕਿ ਤੈਨੂੰ ਹਾਰਟ ਦੀ ਬਿਮਾਰੀ ਹੈ ਤੈਨੂੰ ਗੋਡੇ ਖਰਾਬ ਹੋ ਗਏ ਤੇਰਾ ਕੋਲੈਸਟਰੋਲ ਵੱਧ ਗਿਆ ਅਤੇ ਤੂੰ ਦੇਸੀ ਘਿਓ ਬੰਦ ਕਰ ਦੇ ਹੈ ਨਾ ਪਰ ਇਹ ਵੀ ਮੈਂ ਤੁਹਾਨੂੰ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਸ਼ੇਅਰ ਕਰਨਾ ਚਾਹੁੰਦਾ ਕਿ ਦੇਸੀ ਘਿਓ ਖਾਣ ਨਾਲ ਤੁਹਾਨੂੰ ਇਹ ਬਿਮਾਰੀਆਂ ਨਹੀਂ ਵੱਧਦੀਆਂ ਜੀ ਕਿਸੇ ਵੀ ਪੈਥੀ ਦੇ ਵਿੱਚ ਇਹਦੀ ਇਹ ਜੀ ਕੋਈ ਡੈਫੀਨੇਸ਼ਨ ਨਹੀਂ ਮਿਲਦੀ ਕਿ ਦੇਸੀ ਘਿਓ ਖਾਣ ਨਾਲ ਹਾਰਟ ਅਟੈਕ ਵੱਧ ਜਾਂਦਾ ਜਾਂ ਕੋਲੈਸਟਰੋਲ ਵੱਧ ਜਾਂਦਾ ਜੇਕਰ ਤੁਸੀਂ ਦੇਸੀ ਘਿਓ ਗਊ ਦਾ ਦੇਸੀ ਘਿਓ ਯੂਜ਼ ਕਰੋ ਜੋ ਕਿ ਆਪਣੇ ਆਪ 'ਚ ਇੱਕ ਔਸ਼ਧੀ ਹੈ ਔਰ ਦੇਸੀ ਘਿਓ ਜੇ ਗਊ ਦਾ ਹੋਵੇ ਤਾਂ ਲਘੂ ਹੁੰਦਾ ਹਲਕਾ ਹੁੰਦਾ ਪਾਚਨ 'ਚ ਆਸਾਨ ਹੁੰਦਾ ਅਤੇ ਉਹ ਜੇਕਰ ਲਿਆ ਜਾਵੇ ਤਾਂ ਤੁਹਾਨੂੰ ਬਹੁਤ ਜਲਦੀ ਆਰਾਮ ਮਿਲਦਾ ਦੂਜਾ ਘਰੇਲੂ ਉਪਚਾਰ ਥੋੜ੍ਹਾ ਦੁੱਧ ਜਿਹੜਾ ਕਿ ਆਮ ਘਰਾਂ ਦੇ ਵਿੱਚ ਆਪਾਂ ਪੀਂਦੇ ਜਾਂ ਅੱਜ ਕੱਲ੍ਹ ਨਵੀਂ ਜਨਰੇਸ਼ਨ ਆ ਗਈ ਉਹ ਦੁੱਧ ਹੀ ਨਹੀਂ ਪੀਂਦੀ ਜਾਂ ਮੈਂ ਕਹਿੰਦਾ ਕਿ ਅੱਜ ਕੱਲ੍ਹ ਇੱਕ ਨਵੇਂ ਵਰਡ ਚੱਲ ਪਏ ਲੈਕਟੋਸ ਇਨਟੋਲਰੈਂਸ ਹੋ ਗਈ ਤਾਂ ਸਾਡੀ ਜਿਹੜੀ ਆਮ ਆਪਣੀ ਖੁਰਾਕ ਹੈ ਜਿਹੜੀ ਸਾਡੀ ਪੇਂਡੂ ਖੁਰਾਕ ਹੈ ਸਾਨੂੰ ਨਹੀਂ ਭੁੱਲਣੀ ਚਾਹੀਦੀ ਕਿਉਂਕਿ ਸਾਡੇ ਜੀਨਸ ਸਾਡੇ ਪੁਰਖਾਂ ਦੇ ਜਿਹੜੇ ਜੀਨਸ ਹੈ ਸਾਡੇ ਬਲੱਡ ਦੇ ਵਿੱਚ ਹਲੇ ਵੀ ਹੈ ਸਾਨੂੰ ਆਪਣੇ ਆਪ ਨੂੰ ਓਨਾ ਮਾਡਰਨ ਨਹੀਂ ਬਣਾਉਣਾ ਚਾਹੀਦਾ ਜਿੰਨੀ ਆਪਣੀ ਜੜ੍ਹਾਂ ਨਾਲ ਅਸੀਂ ਜੁੜੇ ਰਹਾਂਗੇ ਓਨਾ ਹੀ ਆਪਾਂ ਸਵਸਥ ਰਹਾਂਗੇ ਔਰ ਬਿਮਾਰੀਆਂ ਤੋਂ ਬਿਨਾਂ ਰਹਾਂਗੇ ਔਰ ਜਿਵੇਂ ਤੁਹਾਡੇ ਵਿੱਚ ਆਲਮੰਡ ਹੈ ਜਾਂ ਤੁਹਾਡੀ ਵਾਲਨਟਸ ਹੈ ਇਹਦੇ ਵਿੱਚ ਵੀ ਜਿਹੜੀ ਤੇਲ ਦੀ ਮਾਤਰਾ ਹੈ ਉਹ ਹਮੇਸ਼ਾ ਹੁੰਦੀ ਹੈ ਦਾਖਾਂ ਹੋ ਗਈਆਂ ਜੇਕਰ ਤੁਸੀਂ ਇਹ ਚੀਜ਼ਾਂ ਨੂੰ ਵਰਤੋਂ ਕਰੋ ਤਾਂ ਤੁਹਾਨੂੰ ਡਰਾਈਨੈਸ ਵਾਲੀ ਚੀਜ਼ਾਂ ਈਜ਼ੀਲੀ ਨਹੀਂ ਹੁੰਦੀਆਂ ਔਰ ਖੁਸ਼ਕੀ ਤੁਹਾਨੂੰ ਹਮੇਸ਼ਾ ਦੂਰ ਰਹਿੰਦੀ ਹੈ ਔਰ ਕੋਸ਼ਿਸ਼ ਕਰੋ ਜਿਹੜੇ ਲੋਕ ਬਾਹਰ ਰਹਿੰਦੇ ਹੈ ਅਮੈਰੀਕਾ ਕੈਨੇਡਾ ਜਿੱਥੇ ਕਿ ਠੰਡ ਹਮੇਸ਼ਾ ਜ਼ਿਆਦਾ ਹੁੰਦੀ ਹੈ ਉਹ ਠੰਡ ਕਰਕੇ ਤੁਹਾਨੂੰ ਹਮੇਸ਼ਾ ਸ਼ੀਤ ਲਹਿਰ ਦਾ ਜਾਂ ਖੁਸ਼ਕੀ ਡਰਾਈਨੈਸ ਹਮੇਸ਼ਾ ਉਹ ਕੰਟਰੀ ਦੇ ਵਿੱਚ ਜ਼ਿਆਦਾ ਮਹਿਸੂਸ ਹੁੰਦੀ ਹੈ ਤਾਂ ਸਾਨੂੰ ਇਹ ਖੁਰਾਕ ਖਾਣ ਨਾਲ ਇਹੋ ਜਿਹੇ ਚੀਜ਼ਾਂ ਅਪਣਾਉਣ ਨਾਲ ਅਸੀਂ ਉਹ ਚੀਜ਼ ਤੋਂ ਬਚ ਸਕਦੇ ਹਾਂ ਅਤੇ ਲਾਈਫ ਨੂੰ ਹੋਰ ਵਧੀਆ ਕਰ ਸਕਦੇ ਹਾਂ ਆਯੁਰਵੇਦ ਜੀ ਖੁਸ਼ਕੀ ਬਾਰੇ ਇਹੀ ਕਹਿੰਦਾ ਕਿ ਵਾਯੂ ਦਾ ਇੱਕ ਸਿਮਟਮ ਹੈ ਵਾਤ ਵਧਣ ਦਾ ਇੱਕ ਸਿਮਟਮ ਹੈ ਜੇ ਤੁਹਾਡੀ ਬੋਡੀ 'ਚ ਵਾਯੂ ਦੀ ਜਿਹੜੀ ਇੰਬੈਲੈਂਸ ਹੋ ਜਾਵੇ ਤਾਂ ਖੁਸ਼ਕੀ ਹੁੰਦੀ ਹੈ ਅਤੇ ਸਾਨੂੰ ਆਪਣੀ ਖੁਸ਼ਕੀ ਦੂਰ ਕਰਕੇ ਆਪਣੇ ਖਾਣ ਪੀਣ ਆਪਣੇ ਰਹਿਣ ਸਹਿਣ ਦੇ ਵਿੱਚ ਈਵਨ ਕਿ ਰਹਿਣ ਸਹਿਣ ਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਲੋਕ ਰਾਤ ਨੂੰ ਦੇਰ ਤੱਕ ਜਾਗਦੇ ਹੈ ਤਦ ਵੀ ਵਾਯੂ ਵੱਧਦੀ ਹੈ ਤੇਜ਼ ਬੋਲਣਾ ਤੇਜ਼ ਖਾਣਾ ਤੇਜ਼ ਸੋਚਣਾ ਜਿੱਥੇ ਵੀ ਤੇਜ਼ੀ ਆਏਗੀ ਉਹ ਵਾਯੂ ਨੂੰ ਵਧਾਏਗੀ ਉਹ ਵਾਯੂ ਵਧਣ ਨਾਲ ਤੁਹਾਨੂੰ ਡਰਾਈਨੈਸ ਵਰਗੀ ਖੁਸ਼ਕੀ ਵਰਗੀ ਸਿਮਟਮ ਆਉਣਗੇ ਤਾਂ ਕੋਸ਼ਿਸ਼ ਕਰੋ ਕਿ ਹਰੇਕ ਚੀਜ਼ ਨੂੰ ਪਾਣੀ ਨੂੰ ਵੀ ਤਹੱਲਮ ਨਾਲ ਪੀਓ ਸਿਪ ਸਿਪ ਕਰਕੇ ਪੀਓ ਆਰਾਮ ਨਾਲ ਬਹਿ ਕੇ ਪੀਓ ਜਲਦਬਾਜ਼ੀ 'ਚ ਕਾਹਲੀਬਾਜ਼ੀ 'ਚ ਨਾ ਪੀਓ ਜਿਵੇਂ ਆਪਾਂ ਅੱਜ ਗੱਲ ਕਰ ਰਹੇ ਹਾਂ ਜੀ ਖੁਸ਼ਕੀ ਬਾਰੇ ਤਾਂ ਡਰਾਈਨੈਸ ਨੂੰ ਨਿਗਲੈਕਟ ਨਾ ਕਰੋ ਇਹ ਛੋਟਾ ਸਿਮਟਮ ਜ਼ਰੂਰ ਹੈ ਪਰ ਇਹ ਬੜੀ ਬੜੀ ਬਿਮਾਰੀਆਂ ਦਾ ਇੱਕ ਦੁਆਰ ਹੈ ਇੱਕ ਡੋਰ ਹੈ ਜੇਕਰ ਇਹ ਵੱਜੇ ਤਾਂ ਬੜੀ ਬਿਮਾਰੀਆਂ ਤੁਹਾਡੇ ਸਰੀਰ ਦੇ ਵਿੱਚ ਐਂਟਰ ਹੋ ਸਕਦੀਆਂ ਤਾਂ ਕੋਸ਼ਿਸ਼ ਕਰੋ ਕਿ ਇਹਨੂੰ ਜਲਦੀ ਸਮਝੋ ਇਹਨੂੰ ਜਲਦੀ ਸੌਟ ਆਊਟ ਕਰ ਸਕੋ ਔਰ ਜਲਦੀ ਜਲਦ ਇਹਦਾ ਇਲਾਜ ਕਰਾ ਸਕੋ ਸਰ ਬਹੁਤ ਬਹੁਤ ਸ਼ੁਕਰੀਆ ਇੰਨੇ ਵਧੀਆ ਤਰੀਕੇ ਨਾਲ ਤੁਸੀਂ ਖੁਸ਼ਕੀ ਦੇ ਬਾਰੇ ਬਿਆਨ ਕੀਤਾ ਤੇ ਇੰਨੇ ਵਧੀਆ ਤਰੀਕੇ ਨਾਲ ਇਹਦਾ ਇਲਾਜ ਦੱਸਿਆ ਬਹੁਤ ਬਹੁਤ ਧੰਨਵਾਦ ਜੀ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਦਰਸ਼ਕਾਂ ਨੂੰ ਵੱਧ ਤੋਂ ਵੱਧ ਗਿਆਨ ਦਿੱਤਾ ਜਾਵੇ ਔਰ ਮੈਂ
ਬਾਕੀ ਤੁਹਾਨੂੰ ਦਰਸ਼ਕ ਦੱਸਣਗੇ ਕਿ ਵੀ ਕਿੰਨਾ ਕੁ ਉਹਨੂੰ ਸਮਝ ਆਉਂਦਾ ਅਤੇ ਕੋਸ਼ਿਸ਼ ਕਰਾਂਗੇ ਕਿ ਅੱਗੇ ਵਾਸਤੇ ਵੀ ਇਹ ਗਿਆਨ ਹਮੇਸ਼ਾ ਅਸੀਂ ਤੁਹਾਡੇ ਵਿੱਚ ਲੈ ਕੇ ਰੂਬਰੂ ਹੁੰਦੇ ਰਹੀਏ। ਸਤਿ ਸ਼੍ਰੀ ਅਕਾਲ ਜੀ। ਸੋ ਦਰਸ਼ਕੋ, ਅੱਜ ਸਾਨੂੰ ਵੈਦ ਕਰਨਵੀਰ ਸਿੰਘ ਜੀ ਨੇ ਦੱਸਿਆ ਕਿ ਕਿਵੇਂ ਅਸੀਂ ਸਾਡੇ ਸਕਿਨ ਦੀ ਖੁਸ਼ਕੀ ਨੂੰ ਦੂਰ ਕਰ ਸਕਦੇ ਹਾਂ ਆਯੁਰਵੈਦਿਕ ਤਰੀਕੇ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਜਿਹੜੇ ਵੈਦ ਜੀ ਨੇ ਟਿਪਸ ਦੱਸੇ ਨੇ ਤੁਸੀਂ ਇਹਨਾਂ ਨੂੰ ਜ਼ਰੂਰ ਇਸਤੇਮਾਲ ਕਰੋਗੇ। ਸੋ ਦਰਸ਼ਕੋ, ਹੁਣ ਮੈਂ ਚੱਲਦੀ ਹਾਂ, ਪਰ ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਸ਼ਾਨ ਪੰਜਾਬੀ ਮਾਣ ਪੰਜਾਬ ਦਾ। ਸਤਿ ਸ਼੍ਰੀ ਅਕਾਲ ਜੀ।